देखो आ भी माल गड्डी है पुलिस वाले ने भाई लिफ्ट दिती सानू रोक दे नहीं ये नहीं रोक दे आज इन्होंने सानू नोट किया थी पर लिफ्ट दिती नहीं इधर व्यू चेक करो कितना ज्यादा जबरदस्त है यार नए ब्लॉग च थोड़ा स्वागत है आज असि जा रहे हैं अस्ताना जल्दी तो जल्दी एंटर होना है रशिया तो अभी चेकिंग करके जा रहे देखते हैं अज कि तक पहुंचांगे तो रेडी हाँ दिन के साढ़े बारह एक बज गए ऑलरेडी लेट हो गए बाय सी यू मे बी वी विल मीट अगेन इन जर्मनी बिकॉज आई वांट टू ट्रैवल इन यूरोप एक्चुअली आई अप्लाइड वीजा फॉर पोलैंड एंड आई गॉट अ रिफ्यूजल टी शर्ट मैच हो गई लाइक सेम क्लोथ मैचिंग कलर बाय सी यू हैव ए नाइस ट्रिप सवेरे सवेरे मी काफी पै के हटे तो बदलवाई हो रही है मौसम खराब है मेरे पिछे जो मुंडा कुड़ी ने यह भी 15-16 साल के होने बई मीह हूँ फिर आने लग गया तो बाकी साढ़े को 5-6 घंटे है क्योंकि दिन लेट छिपद उरे बाकी बी मीह च जल्दी छिप जाए तो बी शहर तो बहर जाना पेगा पहला भी है ये शहर च अपने 5 दिन लग गए अलमाटी च इनू तुम 2 दिन च घूम सकते हो पहले दिन तुम अरबस स्ट्रीट मॉस्क तो कैथेड्रल सेंट्रल पूरा घूमो एक दिन तुम सिटी टूर ले लो तो एक शहर नाल एक बंदे नाल कदे अटैचमेंट नहीं करनी क्योंकि फिर सफ़र करोगे टाइम भी खराब होगा मेंटली भी तो पानी चलते रहेंगे वधिया हुंदा है एवं जिंदगी चलती रहती वधिया रहती है जे खड़ जूगी खराब हो जूगी घरदिया बिना किसी नाल भी अटैच नहीं होना आ बस है भी 120 हुण तुहानू अलमाटी तो बाहर ही मिलते हैं देखो शीशे से बूंदा पै रही ने पानी दी उरे दी बसां च भाई समान रखण नू थां हुंदी है मैनू वधिया गल लगदी है लगभग 25 मिनट बाद अपना बस अड्डा आ गया इधर मी होर भी ज्यादे है एक ता फायदा ठंड होगी छोटी जी मंडी है देखो मतीरे मतूरे पे ने बस इथे टर्मीनेटड होगी मैं तो अगे नहीं जाऊगी असि दूजे पास जाना है वधिया माहौल है सारिया बसा तो रेलमाटी लिखे कहना लगता है तो यह सारिया चाइना तो बन के आईया ने भी तो असं पानी दी बोटल भरा रहे हैं क्योंकि उरे 65 रुपये का लीटर बहुत पी लिया तो 5 लीटर सस्ता पैंता है 100 रुपये का पैंता है कल्ली बोतल लवेंगे तो 65 रुपये की है तो देखो भाई उरे के लोगों की उम्र कितनी है तो यह 213 बस सानू अगे लेके जाऊगी जमा शहर तो बहर यह अलमाटी बहुत बड़ा है घट्टो घट 70-80 किलोमीटर च फैलिया है तो हजे असं बहर नहीं गए टीटी साहब आ गया भाई बस सानू इत्थे उतारगी बस दे विच बटन हुंदा रोक पाउण वाला उरे बस अड्डा तो है नहीं सी दबदा नहीं रोकदी वधिया बंदे तो असीं ने जाणा इधर नूं मैं बसा चर एक होर भी गल नोट की है उरे जिहड़ियां बीबियां हुंदियां ने ज्यादा उम्र दियां जे तुसीं उंचा बोलोगे ना जां फोन ते उंची लैवल च गल करोगे तो आके कह देणी है भी हौली बोल हौली मैं शांति पसंद लोग ने कारागंदा हाँ मी कारागंदा अस्ताना ये बंदा भी उधर ही जा रहा अस्ताना कारागंदा नहीं है टैक्सी ट्रक ਤਾਂ ਇਹ ਲੋਕਲ ਜੇ ਪਿੰਡ ਦੀ ਵੀ ਮਾਰਕੀਟ ਹੈ ਇੱਥੋਂ ਕੁਝ ਬਾਏ ਬੂਏ ਕਰਦੇ ਆ ਪਰ ਇਹ ਸਾਰਾ ਕੁਝ ਉਰੇ ਵੀ ਸਾਨੂੰ ਸਬਜ਼ੀਆਂ ਮਤੀਰੇ ਸਾਰਾ ਲਟਰ ਮਟਰ ਮਿਲ ਜੂ ਪਰ ਇਹ ਆਪਣੇ ਪਿੰਡਾਂ ਵਰਗੀ ਹੱਟੀ ਹੈ ਮੱਝ ਜਿਵੇਂ ਹੁੰਦੀ ਹੈ ਨਾਰਮਲ ਪਰ ਉਰੇ ਫ੍ਰਿਜ ਕਾਫੀ ਦੇਖਣ ਨੂੰ ਮਿਲਦੇ ਆ ਉਹ ਪੂਰੇ ਟਿਕਾ ਲਗਾ ਪੰਡੇ ਦਾ ਅੱਛਾ ਤਾਂ ਇਹ ਤਾਂ ਵਗਜ਼ਲ ਨਹੀਂ ਹੈ ਤੋ ਨੀਅਤ ਵਗਜ਼ਲ ਹਾਂ ਅਸਤ ਵਿੱਚ ਹਾਂ ਇੱਧਰ ਵੀ ਇਹਨਾਂ ਦੀ ਦੁਕਾਨ ਹੈ ਇੱਥੇ ਕੁੜੀਆਂ ਦੀ ਰੇਸ਼ ਜ਼ਿਆਦਾ ਆਪਾਂ ਨੇ ਲਿਆ ਜੂਸ सिंगल रोड साइड ते रोक लूगा है
अस्ताना शाका का किलोमीटर छोटा जा कस्बा है ते असी अलमाटी तो 60 किलोमीटर बाहर आ गए तो सानू लगे 1.5-2 घंटे लग गए साढ़े पैसे लगे बी 35 रुपये 4 बज गए यार हजे असी उरे कस्बे च लिफ्ट सानू मिली नहीं 20 मिनट खड़े रहे असी पिछे हुण असी थोड़ा बाहर जा रहे हैं सिटी तो 2 किलोमीटर तुर के उतों ट्राई करांगे आ भी पिंड जाए तो बच्चे उड्डे आ रहे हैं देखो प्रीविया सलाम हेलो इंडिया इंडिया दादा ब्लॉगर यूट्यूबर खुश हो गए भाई एनर्जी बूस्ट होगी भाई बच्चों देख के भाई फोटो सेशन हो रहा है देखो छोटे छोटे बच्चों को फोन है नाले हेलो प्रीवियत कजाकिस्तान जय जिंदी मिनी अजबूत परगट ट्रैवल ब्लॉगर कर सीवा देखो भाई टैलेंट देखो भाई टैलेंट देखो फ्लिपा मार दे तो हूँ भाई ट्रैवल फ्रीक बिकी तजर्बे का ट्रैवलर है ट्राई करूंगा क्योंकि इन्हें इंडिया च भी लंबी रुक गया ट्रक रुक गया पहली लिफ्ट मिल गई भी बड़ा सारा ट्रक है प्रीवियर जय जिंदी मिनी अजबूत पार्क इमिया ट्रक वाला घंटे जी ची जा रहे माहौल एक नंबर जी है मीह तो नहीं पर बदल वही है इधर देखो भाई लेक लूक जाए पानी पुनी है देखो काफी 9 किलोमीटर बाहर का नजारा चेक करो बी जिम्मे कणक जी लगी हो बड़ा घेंट मौसम है इतों का रखमत दस बधानिया 10 किलोमीटर की लिफ्ट दी असी जाना इधर नू भाई साहब यार सीधा जा ता भाई ये इतों का पेट्रोल पंप है सनोइल जा ता सामने तो आ रहे ने ट्रक गड्डिया तो उरे भी बस अड्डा जहा है आ बस स्टॉप या टैक्सी स्टॉप है देखो पूरे बाबूशका गड़िया ने दरख्त बिच ता ये पेट्रोल पंप ने उरे 2-3 इधर ढाबा जहा टाइप है इतने ट्राई कराए काफ़ी ट्रक जे खड़े आ इन्हों गलबात करके भी इतों जी अगे लिफ्ट मिल जाए आ इत भाई देखो ट्रक ही खड़े दूर तक इधर भी खड़े बहुत सारे भाई मीह बहुत ज्यादा तेज हो गया तो असि कुछ मीह च पाने वास्ते भी नहीं साढ़े को लो भाई एक गड्डी वाले ने रोक लिया सानू देखते हैं हम दादा ओके ओके मिनी ब्लॉगर बारिश आ रही है यार चल ओके बाहर भाई माहौल देखो काफी मीह पै रहा है लैंडस्केप है तो सानू लिफ्ट भी पुलिस वाले ने दी इन्होंने कहा भी वीडियो ना बनाई साड़ी घंट बंद गल बातें चल रही ने उरे भाई लेक है सामने इतो फोन से थोड़ी दिख नहीं रही होनी पर घंट है ਗੱਡੀਆਂ ਬਹੁਤ ਜ਼ਿਆਦਾ ਗੱਲਾਂ ਬਾਤਾਂ ਹੋ ਰਹੀਆਂ ਨੇ ਭਾਈ ਸਾਹਿਬ ਹੋਰ ਨਾਲ ਪੁਲਿਸ ਵਾਲਿਆਂ ਨਾਲ ਤਾਂ ਬਹੁਤ ਘੈਂਟ ਲੋਕ ਨੇ ਯਾਰ ਇੱਥੋਂ ਦੇ ਬਹੁਤ ਜ਼ਿਆਦਾ ਇੱਜ਼ਤ ਦਿੰਦੇ ਆ ਟਰੱਕ ਦੇ ਟਾਇਰਾਂ ਤੋਂ ਮੀਂਹ ਦਾ ਹਿਸਾਬ ਲਾ ਲਓ ਕਿੰਨਾ ਜ਼ਿਆਦਾ ਪੈ ਰਿਹਾ ਆ ਗਈ ਵੀ ਕੁੜਤੀ ਆਪਾਂ ਪਹੁੰਚ ਗਏ ਵੀ ਕੁੜਤੀ ਇਹ ਇੱਥੋਂ ਦਾ ਛੋਟਾ ਜਿਹਾ ਕਸਬਾ ਹੈ ਤੇ ਪੁਲਿਸ ਵਾਲਿਆਂ ਨੇ ਕਿਹਾ ਵੀ ਸਾਡੀ ਵੀਡੀਓ ਨਾ ਬਣਾ ਆ ਦੂਜੇ ਭਾਈ ਨਾਲ ਗੱਲਬਾਤ ਕਰਕੇ ਇਹਨੂੰ ਰੋਕ ਕਰਕੇ ਪੁਲਿਸ ਵਾਲਿਆਂ ਨੇ ਬਈ ਲਿਫਟ ਦਿੱਤੀ ਸਾਨੂੰ ਬਹੁਤ ਬਹੁਤ ਉਹਨਾਂ ਦਾ ਥੈਂਕ ਯੂ ਬਹੁਤ ਗੱਲਾਂ ਬਾਤਾਂ ਕੀਤੀਆਂ ਭਾਈ ਸਾਹਿਬ ਉਮਾਨ ਵਗੈਰਾ ਸਾਰੇ ਕਿਧਰੇ ਘੁੰਮਿਆ ਸੀ ਉਹਨੇ ਸਾਨੂੰ ਆਈਡੀ ਕਾਰਡ ਦਿਖਾਇਆ ਸਭ ਤੋਂ ਪਹਿਲਾਂ ਕਹਿੰਦਾ ਤੂੰ ਸੇਫ ਹੋ ਤੁਸੀਂ ਕੋਈ ਚੱਕਰ ਨਹੀਂ ਤੇ ਉਹ ਤੋਂ ਬਾਅਦ ਐਂਡ ਤੇ ਸਾਨੂੰ ਮਤਲਬ ਸ਼ੁਭਕਾਮਨਾ ਵੀ ਦਿੱਤੀ ਵੀ ਤੁਹਾਡਾ ਸਫ਼ਰ ਵਧੀਆ ਹੋਵੇ ਤੁਸੀਂ ਰਾਜੀ ਖੁਸ਼ੀ ਘਰੇ ਪਹੁੰਚੋ ਤੇ ਸਾਨੂੰ ਦੋ ਬੰਦੇ ਮਿਲੇ ਬਈ ਇਹਦਾ ਨਾਮ ਹੈ ਬਾਬਰ ਤੁਰਕਿਸਤਾਨ ਹਾਂ ਤੋਰੇ ਬਈ ਪੈਟਰੋਲ ਪੰਪ ਉਹਰੇ ਦੂਰ ਦੂਰ ਤੱਕ ਨੈਟਵਰਕ ਨਹੀਂ ਆਉਂਦਾ ਕਿਉਂਕਿ खाली थावा बहुत ने सारा ही बंजर भी अमान पे है भैया ट्रक च देखो किड्डा वड्डा जंगाड़मेंट लेके जा रहे हैं जिवें तेल वाली रिफाइनरी चलाना हो ट्रक ने
120 ਕਿਲੋਮੀਟਰ ਆ ਗਏ 5 ਵੱਜ ਗਏ ਆਪਾਂ 8 ਵਜੇ ਤੱਕ ਕਾਰਾਗੰਦਾ ਪਹੁੰਚ ਜੀਏ ਜੇ ਹਨਾ ਤਾਂ ਇੱਥੋਂ ਇਹ ਹੈਗੇ 600 ਕਿਲੋਮੀਟਰ ਤਾਂ ਅੱਜ ਵੀ ਅਸਤਾਨਾ ਤਾਂ ਨਹੀਂ ਪਹੁੰਚੇ ਹਨਾ ਇੱਥੇ ਖੜਿਆਂ ਨੂੰ ਵੀ 20 ਮਿੰਟ ਹੋ ਗਏ ਤੱਕ ਸਾਨੂੰ ਕੋਈ ਲਿਫਟ ਨਹੀਂ ਮਿਲੀ ਦੇਖਦੇ ਹਾਂ ਟਰਾਈ ਕਰਦੇ ਹਾਂ ਦੋ ਤਿੰਨ ਟਰੱਕ ਆ ਰਹੇ ਆ ਰੋਕਦੇ ਨਹੀਂ ਇਹ ਨਹੀਂ ਰੋਕਦੇ ਟੈਕਸੀ ਰੋਕੀ ਹੈ ਦਾਦਾ ਸਾਨੂੰ ਵੀ ਇੱਕ ਹੋਰ ਲਿਫਟ ਮਿਲ ਗਈ ਤੇ ਇਹ ਸ਼ਾਇਦ ਅਸਤਾਨਾ ਹੀ ਜਾ ਰਿਹਾ ਦੇਖਦੇ ਹਾਂ ਬਾਕੀ ਇਹ ਚੈਕਿੰਗ ਨੂੰ ਕਹਿੰਦੇ ਆ ਅਪਤਾ ਸਟਾਪ ਠੀਕ ਹੈ ਤਾਂ ਅਪਤਾ ਸਟਾਪ ਆਪਾਂ ਨੇ ਕੀਤਾ ਸਾਹਮਣੇ ਵੈਦਰ ਦੇਖੋ ਤਾਂ ਭਾਈ ਖਾ ਰਿਹਾ ਵੀ ਸੂਰਜਮੁਖੀ ਦੇ ਬੀਜ ਤਾਂ ਇਹ 'ਚ ਪ੍ਰੋਟੀਨ ਬਹੁਤ ਹੁੰਦਾ ਇਹਦੇ ਅੰਦਰੋਂ ਮੂੰਗਫਲੀ ਵਾਂਗੂ ਨਿਕਲਦਾ ਸਵਾਦ ਵੀ ਬਹੁਤ ਹੁੰਦੇ ਆ ਖਾਣ 'ਚ ਮੈਂ ਪਹਿਲੀ ਵਾਰ ਖਾ ਰਿਹਾ ਇਹ ਰੋਡ ਬਈ 4 ਲੈਨ ਬਣ ਰਿਹਾ ਤਾਂ ਕਾਫੀ ਕੰਮ ਚੱਲ ਰਿਹਾ ਇਹਨੂੰ ਚੌੜਾ ਕਰਨ ਦਾ ਉਰੇ ਬਈ ਛੋਟਾ ਕਸਬਾ ਆ ਗਿਆ ਉਰੇ ਤੁਹਾਨੂੰ ਤਰਬੂਜ ਦਰਵਾਜ ਆਹੀ ਕੁਛ ਮਿਲੂਗਾ ਜ਼ਿਆਦਾ ਖਾਣ ਨੂੰ ਵਾਟਰਮੈਲਨ ਆਹ ਦੇਖੋ ਆਹ ਸਾਰਾ ਉਰੇ ਐ ਵਿਕਦਾ ਸਮਾਨ ਦਾ ਵਿਊ ਬਈ ਜੰਨਤ ਤੋਂ ਘੱਟ ਨਹੀਂ ਆਸਮਾਨ ਦੇਖ ਲਓ ਕਿੰਨਾ ਸਾਫ਼ ਹੈ ਤੇਰੇ ਘੋੜੇ ਬਹੁਤ ਜ਼ਿਆਦਾ ਤੁਰੇ ਫਿਰ ਰਹੇ ਆ ਮੈਂ ਘੋੜੇ ਜਿਵੇਂ ਆਪਣੇ ਰੋਜ਼ ਫਿਰਦੇ ਹੁੰਦੇ ਆ ਨਾ ਖੇਤਾਂ 'ਚ ਐਂ ਫਿਰਦੇ ਆ ਰੇ ਘੋੜੇ ਦੇਖੋ ਦੂਰ ਦੂਰ ਤੱਕ ਕੁਛ ਨਹੀਂ ਸਿਰਫ ਆਸਮਾਨ ਹੈ ਅਤੇ ਰੇਤਾ ਹੈ ਘੋੜੇ ਦੇਖ ਲਓ ਕਿਵੇਂ ਫਿਰ ਰਹੇ ਆ ਚੱਲ ਰਹੇ ਆ ਕਿੰਨੇ ਰੰਗਾਂ ਦੇ ਘੋੜੇ ਆ ਤੇਰੇ ਨੇੜੇ ਤੇੜੇ ਕੋਈ ਪਿੰਡ ਸ਼ਹਿਰ ਕੁਛ ਵੀ ਨਹੀਂ 7:30 ਵੱਜ ਗਏ ਅਸੀਂ 100 ਕਿਲੋਮੀਟਰ ਹੋਰ ਆ ਗਏ ਮੈਂ 200 ਕਿਲੋਮੀਟਰ ਆ ਗਏ ਟੋਟਲ ਛੋਟਾ ਜਿਹਾ ਕਸਬਾ ਹੈ ਉਰੇ ਇੱਕ ਰਾਜ ਜਮਾਂ ਵੀ ਨੈਟਵਰਕ ਨਹੀਂ ਯਾਰ ਜਿਹੜਾ ਉਰੇ ਵਧੀਆ ਨੈਟਵਰਕ ਹੈ ਉਹ ਹੈ ਬੀ ਲੈਨ ਕੰਪਨੀ ਦਾ ਹਾਂ ਪ੍ਰੀਵੀਅਸ ਦਾਦਾ ਇਹਨਾਂ ਨੇ ਵੀ ਸਾਨੂੰ ਦੇਖਿਆ ਸੀ ਰਾਜ ਲਿਫਟ ਤਾਂ ਦਿੱਤੀ ਨਹੀਂ ਰਾਜ ਇਹਨਾਂ ਨੇ ਸਾਨੂੰ ਨੋਟ ਕੀਤਾ ਸੀ ਪਰ ਲਿਫਟ ਦਿੱਤੀ ਨਹੀਂ ਪ੍ਰੀਵੀਅਸ ਇਮੀਆ ਦਾਦਾ ਬਲੌਗਰ ਇਹ ਵੀ ਬਲੌਗਰ ਹੈ ਬਈ ਤਾਂ ਹੁਣ ਇਹਨਾਂ ਨੂੰ ਥੋੜਾ ਜਿਹਾ ਮਹਿਸੂਸ ਹੋ ਰਿਹਾ ਵੀ ਅਸੀਂ ਲਿਫਟ ਨਹੀਂ ਦਿੱਤੀ ਇਹਨਾਂ ਨੂੰ ਦੂਜੇ ਭਾਈ ਨੇ ਦਿੱਤੀ ਕਾਫੀ ਸਾਰੇ ਮਿਲ ਗਏ ਸਾਨੂੰ ਜਿਹੜੇ ਸਾਨੂੰ ਉੱਥੇ ਰਾਹ 'ਚ ਖੜਿਆਂ ਨੂੰ ਦੇਖ ਰਹੇ ਸੀ ਤਾਂ ਉਰੇ ਇਹਨਾਂ ਦਾ ਟ੍ਰੈਡੀਸ਼ਨ ਹੈ ਸਾਰੇ ਦੇਖੋ ਐਂ ਬਹਿ ਕੇ ਹਨਾ ਉਰੇ ਚਾਹ ਪੀਂਦੇ ਆ ਖਾਂਦੇ ਪੀਂਦੇ ਹਜੇ ਤੱਕ ਸੂਰਜ ਨਹੀਂ ਛਿਪਿਆ ਸਾਰੇ ਢਾਬੇ ਟਾਈਪ ਗੱਲਬਾਤ ਹੈ ਦੇਖੋ ਦੂਰ ਤੱਕ ਤਾਂ ਇਹ ਬਹੁਤ ਸਾਰੇ ਕਿਲੋਮੀਟਰਾਂ ਤੋਂ ਬਾਅਦ ਆ ਇਹਨਾਂ ਏਰੀਆ ਅਤੇ ਬਾਕੀ ਜਿਵੇਂ ਉਹ ਮੋਤਰਮਾ ਨਾਲ ਅਸੀਂ ਫੋਟੋਆਂ ਖਿਚਾਈਆਂ ਜਿਵੇਂ ਨਾਲ ਬਾਬੂਸ਼ਕਾ ਸੀ ਹਨਾ ਦਾਦੀ ਸੋਰੀ ਬਬੂਸ਼ਕਾ ਕਹਿਤਾ ਉਹਦੀ ਮੱਤ ਸੀ ਮਤਲਬ ਉਹਦੀ ਮਾਂ ਸੀ ਤਾਂ ਉਰੇ ਦੇ ਲੋਕ ਮਤਲਬ ਐਂ ਨਹੀਂ ਕਹਿੰਦੇ ਸਾਡੇ ਕੁੜੀ ਨਾਲ ਕਿਉਂ ਫੋਟੋ ਖਿਚਾ ਰਹੇ ਜਾਂ ਹਨਾ ਇੱਦਾਂ ਗੱਲਬਾਤ ਕਿਉਂ ਕਰ ਰਹੇ ਤਾਂ ਇਹ ਪ੍ਰਾਈਵੇਸੀ ਦਿੰਦੇ ਆਪਦੇ ਜਵਾਕਾਂ ਨੂੰ ਜਿਵੇਂ ਪਿੱਛੇ ਵੀ ਅਸੀਂ ਦੇਖਿਆ 16 ਸਾਲ ਦੇ ਘੁੰਮ ਰਿਹਾ ਨਾ ਬੋਏਫ੍ਰੈਂਡ ਇਹਨਾਂ ਦਾ ਕਲਚਰ ਸੈਪਰੇਟ ਹੈਗੀ ਇਹ ਮੁਸਲਿਮ ਕੰਟਰੀ ਹੈ ਪਰ ਇਹਨਾਂ ਨੇ ਥੋੜ੍ਹਾ ਇਹ ਯੂਰਪ ਵਗੈਰਾ ਨੂੰ ਇਹਨਾਂ ਨੇ ਅਡਾਪਟ ਕਰ ਲਿਆ ਕਲਚਰ ਬਈ ਉਰੇ ਚਾਹ ਬਣਾਉਣ ਵਾਸਤੇ ਦੇਖੋ ਐਂ ਚਾਹ ਮਿਲਦੀ ਹੈ ਪਹਿਲਾਂ ਦੁੱਧ ਪਾਉਂਦੇ ਆ ਫਿਰ ਇਹ ਬਸ ਉਬਲੇ ਚਾਹ ਇਹ ਚਾਹ ਬਣ ਗਈ ਤਾਂ ਅਸੀਂ ਬ੍ਰੈਡ ਬਰੁੱਡ ਖਾ ਰਹੇ ਹਾਂ ਆ ਗਿਆ ਵੀ ਮੀਟ ਨਾਲ ਹੈ ਤਾਂ ਆਪਾਂ ਬਈ ਡਿਨਰ ਕਰ ਰਹੇ ਹਾਂ 7:30 ਕਿਉਂਕਿ ਟਾਈਮ ਹੋ ਗਿਆ ਅਤੇ ਆਹ ਵੀ ਸ਼ੀਪ ਹੈ ਮੀਟ ਹੈ ਸ਼ੀਪ ਦਾ ਆਹ ਚਾਹ ਹੈ ਅਤੇ ਆਹ ਬਾਕੀ ਇੱਧਰ ਬ੍ਰੈਡ ਨੇ ਅਤੇ ਆਹ ਵੀ ਪਿਆਜ਼ ਪੂਰਾ ਸਵਾਦ ਆਊਗਾ ਉੱਪਰੇ ਪਾਉਂਦੇ ਆ ਬਈ ਇਹ ਸੌਸ ਜੀ ਟਾਈਪ ਅਸੀਂ ਜਿਹੜਾ ਡਿਨਰ ਕੀਤਾ ਇੰਡੀਅਨ 1700 ਦਾ ਕੀਤਾ ਇੱਥੋਂ ਦੇ 9000 ਦਾ ਇਹ ਕਹਿੰਦਾ ਸੀ ਕਿਤੇ ਨਾ 3000 ਦਾ ਮੈਨੂੰ ਪਹਿਲਾਂ ਹੀ ਕਿਹਾ ਸੀ ਹਾਂ ਅਤੇ ਮਤਲਬ ਪਰ ਹੈੱਡ 600 ਰੁਪਇਆ ਹੈ ਪਰ ਸ਼ੀਪ ਦਾ ਮੀਟ ਕਾਫੀ ਸੀ ਮਤਲਬ ਭੇਡ ਦਾ ਅਤੇ ਬਾਕੀ ਅਸੀਂ ਪੈਕ ਕਰਵਾ ਲਿਆ ਵੀ ਰਹਿੰਦਾ ਹੋਇਆ ਇੱਧਰ ਵਿਊ ਚੈੱਕ ਕਰੋ ਕਿੰਨਾ ਜ਼ਿਆਦਾ ਜ਼ਬਰਦਸਤ ਹੈ ਯਾਰ ਸਵਾਦ ਹੀ ਆ ਰਿਹਾ ਵਾਹ ਆਨੰਦ ਹੀ ਆਨੰਦ ਤਾਂ ਇਹ ਭਾਈ ਸਾਹਿਬ ਨੇ ਲਿਫਟ ਦਿੱਤੀ ਹੈ ਪਹਿਲਾਂ ਮੈਂ ਪਿੱਛੇ ਬੈਠਿਆ ਸੀ ਹਾਂ ਤਾਂ ਇਹ ਸਤਾਨਾ ਤੱਕ ਸਾਨੂੰ ਲਿਫਟ ਮਿਲ ਗਈ ਬਈ 1200 ਕਿਲੋਮੀਟਰ ਦੀ ਹੈ ਲਗਭਗ ਜੋ ਕਿ ਡਾਇਰੈਕਟ ਲਿਫਟ ਹੈ ਹਨਾ ਤਾਂ ਸਾਨੂੰ ਲਗਭਗ 15-16 ਘੰਟੇ ਲੱਗ ਜਾਣਗੇ ਪਰ ਜਿਹੜੀ ਬਿਊਟੀ ਇੰਜੋਏ ਕਰਦੇ ਜਾ ਰਹੇ ਹਨ ਉਹ ਲਾਜਵਾਬ ਹੈ ਅਤੇ ਅਸੀਂ ਟ੍ਰੇਨ ਦਾ ਵੇਟ ਵੀ ਕਰਦੇ ਟ੍ਰੇਨ 'ਤੇ 10,000 ਟੈਂਗੇ ਲੱਗਦੇ ਸਲੀਪਰ ਦੇ ਪਰ ਇਹ ਜਿਹੜਾ ਮਾਹੌਲ ਹੈ ਐਕਸਪੀਰੀਅੰਸ ਇਹ ਨਹੀਂ ਹੋਣਾ ਸੀ ਬਈ ਇਹ ਗੱਡੀ ਆਟੋਮੈਟਡ ਹੈ ਇੰਨੀ ਪੁਰਾਣਾ ਮਾਡਲ ਦੇਖੋ ਇਹਦੇ ਗੇਅਰ ਵੀ ਨਾਟ ਗਿਆ ਰੌਂਗ ਸਾਈਡ ਦੇ ਗੇਅਰ ਹਾਂ ਆਹ ਗੇਅਰ ਹੈ ਇਹਦਾ ਦੇਖੋ ਸਵਾ 11 ਵੱਜ ਗਏ ਆਪਾਂ 400 ਕਿਲੋਮੀਟਰ ਆ ਗਏ ਅਲਮਾਟੀ ਤੋਂ ਅਜੇ ਅਸਤਾਨਾ ਪਏ ਹੈ ਬਈ 850 ਕਿਲੋਮੀਟਰ ਦੂਰ ਤਾਂ ਹੁਣ ਲੇਕ ਹੈ ਇੱਥੇ ਇੱਥੋਂ ਦੀ ਸਭ ਤੋਂ ਵੱਡੀ 300 ਕਿਲੋਮੀਟਰ 'ਚ ਤਾਂ ਉਹ ਹੀ ਕਰੋਸ ਹੋਊਗੀ
ਰਾਹ 'ਚ ਬਹੁਤ ਜ਼ਿਆਦਾ ਮੀਂਹ ਹੈ ਤਾਂ ਗੱਡੀ ਦੇ ਟਾਇਰ ਦੇਖ ਲਓ ਅਤੇ ਬਾਕੀ ਰਸਤਾ ਵੀ ਖਰਾਬ ਹੈਗਾ ਬਣ ਰਿਹਾ। ਤੇਲ ਦਾ ਰੇਟ ਹੈ ਵੀ 202 ਟਿੰਗੇ ਲਗਭਗ 40 ਰੁਪਏ ਲੀਟਰ। ਇਹ ਗੱਲ ਤੋਂ ਹਿਸਾਬ ਲਾ ਲਓ ਇੱਕ ਮਿੰਟ 'ਚ ਉਰੇ ਇੰਨੀਆਂ ਗੱਡੀਆਂ ਦਾ ਇਕੱਠ ਹੋ ਗਿਆ ਕਿਉਂਕਿ ਉਰੇ ਦੂਰ ਦੂਰ ਤੱਕ ਕੋਈ ਵੀ ਪੈਟਰੋਲ ਪੰਪ ਨਹੀਂ ਹੈਗਾ। ਇੱਧਰ ਦੇਖੋ ਟਰੱਕ ਵੀ ਖੜ੍ਹ ਗਿਆ ਆ ਜੇ ਬਾਈ ਬਾਈ ਕਾਰਾਗੰਦੀ ਦਾ ਮਸ਼ਹੂਰ ਬੌਕਸਰ ਹੈ ਕਜ਼ਾਕਿਸਤਾਨ ਦਾ, ਇਹ ਦਿਖਾ ਰਿਹਾ ਸਾਨੂੰ ਭਾਈ ਯੂਟਿਊਬ 'ਤੇ। ਕਾਰਾਗੰਦੀ ਇੱਥੋਂ ਵੀ 650-700 ਕਿਲੋਮੀਟਰ ਹੈ, ਤਾਂ ਉਦੋਂ ਮੈਂ ਪਹਿਲਾਂ ਕਿਹਾ ਸੀ ਵੀ 600 ਕਿਲੋਮੀਟਰ ਹੈ ਉਹ ਮਾਈਲਸ 'ਚ ਸੀ,